السلام علیکم، آج ہم آپ کو ملواتے ہیں فیصل آباد کے مایا ناز بچے. تو کیا بابے بھی جانتے ہیں ان کو، تو ان کا نام ہے راشد کمال صاحب. سر اور جناب کیا حال ہے جناب؟ ٹھیک ہے الحمدللہ. راشد صاحب کا نام کیوں رکھا ویسے؟ نام ایکچولی میں جدو چھوٹا جہا سی نا تو سارے میں وہی کر کے بلاؤں سے، میں سوچا یار بڑا ہو گیا کہ میرا نام ہونا چاہیے، پھر میں اپنا نام رکھا راشد کمال. راشد کا نام تو بغیر بندہ برا لگتا، ہر بندہ جو کبھی اوے ادھر آ، وہ جا تو کام کر کے آ، ادھر آ ادھر جا، اس کر کے نام ہونا بہت ضروری ہے. اس کر کے میں اپنا نام رکھا. میں کہا انسان کی زندگی بچ نام کا جڑا بڑا رد عمل ہے، نام بہت ضروری، نام بہت، نام تو بغیر اوے تے گل آئے، نام تو بغیر بیٹھے تن پتہ ہی ہے. معافی چاہنے ہیں جناب. کیوں کی گل معافی کس گل دی؟ دوجی گل میں تھوڑے کو پوچھنا چاہ رہا ہوں، راشد تہاڈا نام ہو گیا جی، کمال کون ہے؟ ایک کمال میرے استاد محترم نے جنہوں نے مینوں ماڑا موٹا کام کرنا دسیا. اچھا وہ میرے استاد نے، اس کر کے میں انہوں کا نام نال لایا کمال. تھی نال نہ تھی پورا نام کیوں نہیں دس دیا اپنے استاد جی کا؟ سردار کمال میرے استاد کا نام. ماشاء اللہ بڑے بڑے نام، بہت بڑا نام ہے. ہاں جی کافی بڑا. جب کنا کو اتنا بڑا سردار کمال، چھوٹا جہا نام تو نہیں نا ہے، یہ بڑا نام. بالکل ٹھیک کہہ رہے ہیں. اچھا میں ٹھیک کہہ رہا ہوں؟ ہاں تو ٹھیک کہہ رہے ہیں. بڑی دیر بعد گل میں کسی نے کہی کہ میں ٹھیک کہہ رہا ہوں. اے تسی ویسے آپس کی گل ہے؟ آپس کی گل ہے، اور تو نہیں کوئی سن رہا ہے؟ نہیں نہیں غلط غلط نہیں کرو. نہیں نہیں کوئی ایسی گل نہیں، گل نہ کرتے، ایزی ہو جائے تسی آپس ہی ہو. ہاں آپس ہی ٹھیک ہے. تہاڈا فیورٹ؟ فیورٹ ہاں جی ہاں جی فیورٹ یعنی کہ بہت اچھا. ہاں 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 کھانا میں بہت کھانا پسند کرتا ہوں. گل ہو ہی نہیں رہی. اچھا اچھا تہاڈا فیورٹ ہاں جی ہاں جی کامیڈین کون ہے؟ او ویری گڈ. ا تسی کی پوچھ لیا کہ تسی نام ہی پوچھ دے تو مینوں پتہ سی تسی کی پوچھن لگے ہو، اس کر کے مینوں دسنا پینا وا تسی کیوں کہ پوچھ لیا ہو، کیونکہ انسان جدوں تک پوچھے نہ تو اگلے کی پتہ لگے گا بھی پوچھن دیا کہ نہیں پوچھن دیا. اے غلط ہے، تسی پوچھ لیا چنگا کیتا، یہ پوچھنا چاہیے ہر بندے نوں، آئے گئے نوں پوچھنا چاہیے. اب تسی مینوں آئے گئے نوں چاہ پانی پوچھنا چاہیے کہ صرف وہ تسی اج تک نہیں پوچھی مینوں؟ ہاں چاہ پانی تو بغیر اے پروگرام تو بعد اپاں چاہ تے جا رہے ہیں. پہلے چاہ پائی ہوندی تے میں ذرا خوشی نال پروگرام کر دینا سی. میرے دوست نے مجھے چیک لے کے یقین کرو میں جب کیش کراؤں گا مجھے پتا لگا ہے جو بینک ہی نہیں بنیا یار بینک ہی نہیں بنیا بھائی جان. میں اتنے جا کے انہوں لبیا پہلے، میں کہا یار بینک کتنے ہے بھائی جان، میں چیک کیش کرا. وہ جا کے پتا لگا تو ہجے وہ نیاں کھن ڈے سی، کہتے بھائی نے آنا جگہ لے لی ہے، آ بلڈنگ انہوں نے تیار کرنی ہے، یہ بینک بننا ہے، پھر یہ تو چیک کیش کرا. بھائی انہوں نے نال لگ کے انہوں نے نیاں کڑھائیاں اٹا منگا کے دیتی، انہوں نے سریا پوا کے جب انہوں نے پورا لینٹر پا لیا، میں کہا پہلے میرا چیک کیش کرو. وہ کہتے نہیں بھائی ہجے مینیجر نہیں آیا. مینیجر تو میں اخبار کے اشتہار دیتا وہ نوکری کا، کوئی بندہ آیا میں کہا یار فٹافٹ تو مینیجر لگ یار میں چیک کیش کرا. چیک کیش کرا سی پائے نے 47,000 کا چیک سکا، تو 48,000 میرا اتنے لگ گیا. اچھا ہاں لیکن میں چیک لیا، میں چیک لیا، میں ہزار کوئی نہیں ودھ ہی لگا، کوئی پیسے لے اسی انہوں والے جنہیں سانو گل کر دیتی اسی چیک کیش کرایا. بالکل دوسری گل ہے یہ دوسری ہے، چوتھی پنجویں ہے دوسری میرے لو دوسری. اچھا تھی تھی ودھائی نے میں گل دوسری تھی پہنچیا. اچھا تھی دوسری تھی پورے پاکستان دے وچ ہاں جی ہاں جی فیصل آباد ہاں جی ہاں جی کپڑا بہت بندا نہیں خالی کپڑا نہیں ہور بڑی چیزاں تو بننا جا بڑا کچھ بندا بڑا کچھ بندا پائن کپڑے تو علاوہ او تو بس ذہن بندا پائن کہ کپڑے دا کام کرو. او کپڑا تے پاک فیصل آباد دا جڑا او علاقہ ہویا کہ فیصل آباد دے وچ کپڑا بہت زیادہ جی او گل تہاڈی میں مان لیا سارا کچھ مان لیا سب تو سب تو زیادہ کامیڈین اچھے کامیڈین فیصل آباد کے ہی کیوں ہیں؟ بندے نوں پتہ لگدا جوتاں جڑیاں نے وہی دماغ دے وچ محلے دے جڑے منڈے ہوندے آپس جدوں کردے نے انہاں وچ گلاں دے وچ وادھا بندہ جڑا زیادہ گلاں کرتا ہوئے سمجھ لو وی فنکار بن ایویں لا دینی گل گل دے وچ کڈا تیڑا انج کر کے نا جانی جانی بجے لسٹا
ਤੁਸੀਂ ਇਹ ਗੱਲ ਦੱਸੋ ਤੁਹਾਡਾ ਫੇਵਰਟ ਕ੍ਰਿਕਟਰ ਕੌਣ ਹੈ? ਫੇਵਰਟ ਕ੍ਰਿਕਟਰ ਮੇਰਾ ਤੁਹਾਡਾ ਤੱਲਾ ਕੋਈ ਨਹੀਂ ਹੈਗਾ, ਮੈਂ ਵੈਸੇ ਸਵਾਲ ਪੁੱਛ ਬੈਠਾ, ਦੱਸ ਹੀ ਦਿਓ। ਤੁਸੀਂ ਬਹੁਤ ਚੰਗਾ ਕੀਤਾ ਮੈਨੂੰ ਪੁੱਛ ਲਿਆ, ਤੁਹਾਡਾ ਜੁੜੀ ਲਗਾਟ ਵਰਗਾ ਮੂੰਹ, ਜੁੜੀ ਲਗਾਟ ਸੁਣੀ ਹੈਗੀ ਜੀ? ਐਂ ਹੁੰਦੀ ਜੀ। ਅੱਛਾ ਠੀਕ ਹੈ, ਦੇਖਣ ਵਾਲੀ ਹੁੰਦੀ। ਅੱਛਾ, ਅਤੇ ਗੱਲ ਇਹ ਕਿ ਕ੍ਰਿਕਟਰ ਜਿਹੜਾ ਵਾ, ਜਿਹੜਾ ਬੰਦਾ ਅੱਛੀ ਪਰਫਾਰਮੈਂਸ ਕਰ ਰਿਹਾ, ਮੇਰਾ ਉਸੇ ਟਾਈਮ ਹੀ ਉਹ ਫੇਵਰੇਟ ਹੋ ਜਾਂਦਾ। ਇਹ ਨਹੀਂ ਮੈਂ ਸ਼ੁਰੂ ਤੋਂ ਇੱਕ ਬੰਦੇ ਲੈ ਕੇ ਤੁਰਿਆ ਵਾਂ, ਹੈਂ ਅਗਲਾ ਅੱਗੋਂ ਜਾ ਕੇ ਆਊਟ ਹੋਣ ਲੱਗ ਜਾਵੇ ਟਾਈਮ ਤੋਂ ਪਹਿਲੇ, ਅਤੇ ਸਾਡਾ ਫੇਵਰੇਟ ਕਿੱਧਰ ਗਿਆ? ਜਿਹੜਾ ਬੰਦਾ ਖੇਡ ਰਿਹਾ ਵਾ ਆਪਣਾ ਫੇਵਰੇਟ ਉਹ ਹੀ ਆ। ਹਾਂਜੀ, ਤੁਸੀਂ ਵੀ ਕ੍ਰਿਕਟਰ ਨੂੰ ਪਸੰਦ ਕਰਦੇ ਹੋ? ਕ੍ਰਿਕਟ, ਹਾਂਜੀ ਕ੍ਰਿਕਟ ਨੂੰ ਪਸੰਦ ਕਰਦੇ ਹੋ? ਹਾਂਜੀ ਬਹੁਤ ਜ਼ਿਆਦਾ। ਕਿੰਨਾ ਕੁ ਪਸੰਦ ਕਰਦੇ ਹੋ? ਮਤਲਬ ਕੰਮ ਤੋਂ ਛੁੱਟੀ ਕਰ ਲੈਂਦੇ ਹੋ ਕ੍ਰਿਕਟ ਦਾ ਕਰਕੇ? ਹਾਂ ਕਰ ਲੈਂਦਾ। ਅੱਛਾ, ਫਿਰ ਤਾਂ ਤੁਸੀਂ ਕੰਮ ਨਾਲ ਸਿੰਸੀਅਰ ਨਾ ਹੋਏ, ਤੁਹਾਨੂੰ ਤਾਂ ਕ੍ਰਿਕਟ ਦਾ ਸ਼ੌਕ। ਆਪਣਾ ਕੰਮ ਕਰੋ, ਜਿਹੜੇ ਕੰਮ ਵਾਸਤੇ ਇਨਸਾਨ ਦੁਨੀਆ 'ਤੇ ਆਇਆ ਵਾ, ਬੱਚਿਆਂ ਦਾ ਰਿਜ਼ਕ ਕਮਾਓ ਪਹਿਲੇ, ਬਾਅਦ 'ਚ ਮੈਚ ਦੇਖੀ ਜਾਓ। ਉਹ ਤੁਸੀਂ ਮੋਬਾਈਲ 'ਤੇ ਵਰਤੋਂ ਕਰਕੇ ਦੇਖ ਲਓ। ਦੇਖਦਾ ਨਹੀਂ ਹਾਂ ਮੈਂ, ਖੇਡਦਾ ਵੀ ਹਾਂ। ਖੇਡਦਾ ਵੀ ਹਾਂ? ਉਹ ਛਿੱਕੇ ਤੋਂ ਬਾਅਦ ਜਿਹੜੀਆਂ ਗੇਂਦਾਂ ਜਾਂਦੇ ਉਹ ਫੜ ਕੇ ਲਿਆਉਂਦੇ? ਫੜ ਕੇ ਮਿਲ ਜਾਂਦੇ। ਉਹ ਵੈਰੀ ਗੁੱਡ, ਇਹ ਵੀ ਬੜਾ, ਇਹ ਬੜੀ ਗੇਮ ਆ। ਗੇਂਦ ਗੁਆਚਣ ਨਹੀਂ ਦੇਣੀ ਪੂਰੇ ਮੈਚ ਦੇ ਵਿੱਚ, ਐਵੇਂ ਸਾਰੇ ਬੰਦੇ 12 ਬੰਦੇ ਵਿਹਲੇ ਬਹਿ ਜਾਣ, ਹਾਂਜੀ ਗੱਲ, ਤੁਸੀਂ ਗੇਂਦ ਟਾਈਮ ਨਾਲ ਲੈ ਆਉਂਦੇ ਹੋ, ਇਹਦਾ ਮਤਲਬ ਦੁਬਾਰਾ ਮੈਚ ਸ਼ੁਰੂ ਹੋ ਜਾਂਦਾ। ਵੈਰੀ ਗੁੱਡ, ਤੁਹਾਡੇ 'ਚ ਵੀ ਕੁਆਲਿਟੀ ਆ। ਹਾਂਜੀ ਅਲਹਮਦੁਲਿਲਾ। ਅਤੇ ਇਹ ਦੱਸੋ ਕਮਾਲ ਸਾਹਿਬ, ਤੁਸੀਂ ਕਿੰਨਾ ਦਿਨਾਂ ਦੇ ਵਿੱਚ ਫੈਸਲਾਬਾਦ ਡਰਾਮੇ ਕਰ ਰਹੇ ਹੁੰਦੇ? ਮੈਂ ਕਿਉਂਕਿ ਫਿਕਸ ਡੇ ਨੇ ਜਾਂ ਐਵੇਂ ਬਸ? ਠੀਕ ਨਹੀਂ, ਮੈਂ ਕਰਦਾ ਭਾਜਨ, ਮੈਂ ਕਰੀ ਜਾਂਦਾ ਵਾਂ ਡਰਾਮੇ। ਉੱਥੇ ਇਹ ਨਹੀਂ ਹੁੰਦਾ ਵੀ ਕੋਈ ਦੋ ਦਿਨ ਕਰ ਰਿਹਾ ਦੋ ਦਿਨ ਨਹੀਂ ਕਰ ਰਿਹਾ, ਅਸੀਂ ਯਾਨੀ ਕਿ ਲਾਹੌਰ ਦੇ ਵਿੱਚ ਵੀ ਕੰਮ ਕਰ ਰਹੇ ਹਾਂ, ਫੈਸਲਾਬਾਦ 'ਚ ਵੀ ਕੰਮ ਕਰ ਰਹੇ, ਦਿਨੇ ਅਸੀਂ ਕੰਮ ਕਰ ਰਹੇ ਹਾਂ ਟੀਵੀ ਦਾ ਚੈਨਲ ਦਾ, ਅਤੇ ਰਾਤ ਨੂੰ ਅਸੀਂ ਕੰਮ ਕਰਦੇ ਹਾਂ ਸਟੇਜ ਦਾ। ਮਾਸ਼ਾਅੱਲਾ, ਕਿੱਦਾਂ ਤੁਹਾਡਾ, ਮੈਂ ਕੁਛ ਨਹੀਂ ਕਹਿ ਸਕਦਾ ਕਿਉਂਕਿ ਵੈਰੀ ਗੁੱਡ, ਅੱਛੀ ਗੱਲ ਹੈ ਤੁਹਾਡੀ, ਤੁਸੀਂ ਕੁਛ ਨਹੀਂ ਕਹਿ ਸਕਦੇ, ਅਤੇ ਇਹ ਬਹੁਤ ਅੱਛੀ ਗੱਲ ਹੈ। ਅਤੇ ਮੇਰੇ ਨਾਜ਼ਰੀਨ ਜਿਹੜੇ ਨਾ ਜਿਹੜੇ ਦੇਖ ਰਹੇ ਨੇ, ਆਹੋ ਇਹਨਾਂ ਨੂੰ ਨਾ ਤਰਲਾ ਪਾਓ, ਇਹਨਾਂ ਨੂੰ ਕਿ ਸਬਸਕ੍ਰਾਈਬ ਕਰ ਦਿਓ ਤੁਹਾਡਾ ਚੈਨਲ। ਹਾਂਜੀ, ਤੇ ਤੁਸੀਂ ਦਵੰਡੇ ਵੀ ਤੁਹਾਡਾ ਚੈਨਲ ਸਬਸਕ੍ਰਾਈਬ ਕਰਨ ਦੀ ਕੀ ਗੱਲ ਆ ਤੁਹਾਨੂੰ? ਜ਼ਰੀਆ ਮਾਸ਼। ਅੱਛਾ, ਜ਼ਰੀਆ ਮਾਸ਼, ਇਹਦਾ ਮਤਲਬ ਸਬਸਕ੍ਰਾਈਬ ਹੋਣਗੇ ਤੇ ਫਿਰ ਧੋਰਮੇਬਾਜ਼ੀ ਹੋਏਗੀ, ਕੈਸ਼ ਆਏਗਾ ਤੁਹਾਨੂੰ, ਤੁਹਾਨੂੰ ਨੋਟ ਮਿਲਣਗੇ। ਹਾਂਜੀ, ਲੇਕਿਨ ਅਗਰ ਮੇਰੀ ਗੱਲ ਮੰਨ ਲੈਣ, ਤੇ ਜਿਹੜੇ ਬੰਦੇ ਮੈਨੂੰ ਸੁਣ ਰਹੇ ਨੇ, ਜਿਹੜੇ ਮੈਨੂੰ ਵੇਖ ਰਹੇ ਨੇ, ਤੇ ਪਲੀਜ਼ ਯਾਰ ਆ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹ ਸਮਝ ਲਓ ਵੀ ਤੁਸੀਂ ਭਲਾ ਕਰਨ ਦਿਓ ਕਿਸੇ ਬੰਦੇ ਦਾ, ਇਹ ਸਬਸਕ੍ਰਾਈਬ ਤੁਸੀਂ ਇੰਝ ਕਰਕੇ ਕਰਨਾ, ਸਮਝ ਲਓ 2 ਰੁਪਏ ਇਸ ਬੰਦੇ ਨੂੰ ਮਿਲ ਜਾਣੇ। ਇਹਨੂੰ 10-10 ਰੁਪਏ ਦਿਓ, ਉਹ ਨਹੀਂ ਲੈਂਦਾ, ਕਹਿੰਦਾ ਚੈਨਲ ਕਰੋ ਸਬਸਕ੍ਰਾਈਬ ਮੇਰਾ, ਇਹ ਤਾਂ 10-10 ਦੋ ਦੇ ਕੇ ਬੰਦਾ ਜਾਨ ਛਡਾ ਲਵੇ। ਲੇਕਿਨ ਨਹੀਂ, ਸਬਸਕ੍ਰਾਈਬ ਕਰਨਾ ਜ਼ਰੂਰੀ ਆ, ਇਹਦੀਆਂ ਨਵੀਆਂ ਵੀਡੀਓ ਦੇਖਣਾ ਬਹੁਤ ਜ਼ਰੂਰੀ ਆ ਵੀ ਕੀ ਕਰਨ ਡਿਆ ਇਹ। ਹਾਂਜੀ, ਇੰਨਾ ਟੈਲੈਂਟ ਇਨਸਾਨ ਦੇ ਅੰਦਰ ਆ, ਤੁਸੀਂ ਵੀਡੀਓ ਨਾਲ ਰਿਲੇਟਡ ਹੋ, ਐਕਟਰ ਹੋ ਕਿ ਆਰਟਿਸਟ ਹੋ, ਕੀ ਹੋ? ਮੈਂ ਵਲੌਗ ਬਣਾਉਣਾ। ਵਲੌਗ ਬਣਾਉਂਦੇ, ਬਰਫ ਦੇ ਵਲੌਗ ਬਣਾਉਂਦੇ ਨੇ? ਵਲੌਗ, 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 ਵਲੌਗ ਯਾਨੀ ਕਿ ਕੀ ਮਕਸਦ ਹੈ ਵਲੌਗ ਕੀ ਹੁੰਦਾ? ਮੈਂ ਵੈਲਡਿੰਗ ਦਾ ਕੰਮ ਕਰਨਾ। ਵੈਲਡ, ਉਹ ਤਾਂ ਵੈਲਡੌਕ ਹੋ ਗਿਆ ਨਾ, ਫਿਰ ਇਹ ਵਲੌਗ ਤਾਂ ਨਾ। ਵਲੌਗ ਮਤਲਬ ਕਿ ਹਿਸਟਰੀਕਲ ਪਲੇਸਿਸ ਤੇ ਜਾਣਾ। ਅੱਛਾ, ਤੇ ਜਾ ਕੇ ਗਵਾਚ ਜਾਣਾ ਬਗੈਰ ਪੈਸਿਆਂ ਤੋਂ, ਹਿਸਟਰੀ ਤੁਸੀਂ ਉੱਥੇ ਜਾਂਦੇ ਹੋ ਜਿੱਥੇ ਬਗੈਰ ਪੈਸਿਆਂ ਤੋਂ ਫਿਲਮ ਬਣ ਜਾਂਦੀ ਹੈ, ਕਿਤੇ ਪੈਸੇ ਦੇ ਕੇ ਬਣਾਓ ਲੋਕ ਪਸੰਦ ਕਰਨ, ਵੱਡੀ ਜਗ੍ਹਾ 'ਤੇ ਜਾਓ ਕਿਤੇ, ਲੇਕਿਨ ਵੱਡੀ ਜਗ੍ਹਾ 'ਤੇ ਵੀ ਤੁਸੀਂ ਜਾਓਗੇ। ਇੱਥੇ ਤੁਸੀਂ ਜਾਣਾ ਸ਼ੁਰੂ ਕਰੋ ਨਾ, ਪਹਿਲੇ ਫਰੀ ਵਾਲੀਆਂ ਜਿਹੜੀਆਂ ਬਿਲਡਿੰਗਾਂ ਦਿਖਾਓ, ਐਵੇਂ ਕਿਸੇ ਦੇ ਘਰ ਵੜ ਕੇ ਦਿਖਾ ਦਿਓ, ਇਹ ਹੈ ਆਈਏ ਆਪਕੋ ਜੁੱਤੀਆਂ ਪਵਾਉਣੀਆਂ ਜੇ ਕਿਸੇ ਦੇ ਘਰ ਵੜ ਗਿਆ, ਤੁਸੀਂ ਆਪਣੇ ਰਿਸ਼ਤੇਦਾਰਾਂ 'ਤੇ ਵੜੋ, ਤੁਸੀਂ ਜ਼ਰੂਰ ਬਗਾਨੇ ਬੰਦਿਆਂ 'ਤੇ ਵੜਨਾ, ਐਵੇਂ ਨਾਲ ਦਿੰਦੇ ਵੜ ਕੇ ਤੁਸੀਂ ਮਾਰ ਹੀ ਖਾਣੀ ਹੈ। ਆਪਣੇ ਚੀਜ਼ਾਂ 'ਤੇ ਵੜੋ, ਰਿਸ਼ਤੇਦਾਰਾਂ 'ਤੇ ਵੜ ਜਾਓ, ਉਹਨਾਂ ਨੂੰ ਦੱਸੋ, ਉਹਨਾਂ ਨੂੰ ਜਾ ਕੇ ਟੂਟੀਆਂ ਦਿਖਾਓ ਉਹਨਾਂ ਦੀਆਂ, ਉਹਨਾਂ ਦਾ ਬੇਸਣ ਦਿਖਾਓ, ਬਰਚੀਖਾਨਾ ਦਿਖਾਓ, ਆ ਦੇਖੋ ਭਾਂਡੇ ਧੋਣ ਤੋਂ ਬਗੈਰ ਹੀ ਪਏ ਆ, ਇਹ ਸਾਰਾ ਕੁਝ ਦਿਖਾਓ, ਲੋਕ ਫਿਰ ਇੰਜੋਏ ਕਰਦੇ, ਦੇਖਦੇ ਆ ਕਿ ਯਾਰ ਬੰਦਾ ਕਿੰਨਾ ਫਿਰਨ ਡਿਆ। ਸਿਖਰ ਦੁਪਹਿਰੇ ਵੀਡੀਓ ਬਹੁਤ ਹੀ ਬਣਾਓ, ਤਾਂ ਅਗਲੇ ਨੂੰ ਪਤਾ ਲੱਗੇ ਮਸ਼ਕਤ ਕਰਨ ਡਿਆ ਦੁਪਹਿਰੇ, ਸਿਖਰ ਦੁਪਹਿਰੇ ਕੀ ਹੋਏ, ਅਗਲੇ ਨੂੰ ਪਤਾ ਲੱਗੇ ਯਾਰ ਮਿਹਨਤ ਕਰਨ ਡਿਆ, ਅਗਲੇ ਸਬਸਕ੍ਰਾਈਬ ਕਰਨ। ਅੱਛਾ ਜੀ, ਜਦੋਂ ਅਗਲੇ ਤੁਸੀਂ ਸ਼ਾਮ 'ਤੇ ਆਪਣੇ ਸੁੱਤੇ ਉੱਠੇ ਅਤੇ ਉੱਠ ਕੇ ਆਪਣਾ ਪਤਾ ਨਹੀਂ ਕਿਹਨੂੰ ਨਾਲ ਭਾ ਕੇ ਤੁਸੀਂ ਵੀਡੀਓ ਬਣਾਤੀ ਹੈ, ਉਹ ਲੋਕਾਂ ਨੇ ਸਬਸਕ੍ਰਾਈਬ ਕਰਨਾ, ਉਹਦੇ ਵਾਸਤੇ ਸਿਖਰ ਦੁਪਹਿਰ ਮਿਹਨਤ ਮੁਸ਼ਕਤ ਤੁਹਾਡੀ ਨਜ਼ਰ ਆਉਣੀ ਚਾਹੀਦੀ, ਪਸੀਨਾ ਤੁਹਾਡੇ ਐਂ ਚੋਣਾ ਚਾਹੀਦਾ, ਲੋਕ ਤੁਹਾਡੇ 'ਤੇ ਤਰਸ ਖਾ ਕੇ ਨਹੀਂ, ਯਾਰ ਇਹਦਾ ਟੌਕ ਕਰੋ, ਇਹਨੂੰ ਕਰੋ, ਇਹਨੂੰ ਕਰੋ, ਤੇਰੇ ਰੈੱਡ ਬਟਨ ਜਿਹੜਾ ਵਾ ਜਿੱਥੇ ਸਬਸਕ੍ਰਾਈਬ ਲਿਖਿਆ ਹੁੰਦਾ ਉਹਨੂੰ ਬੰਦਾ ਦਬਾਵੇ। ਹਾਂਜੀ, ਉਸ ਤੋਂ ਬਾਅਦ ਲਾਈਕ ਕਰੇ, ਘੰਟੀ ਦਾ ਬਲਨ ਦਬਾਵੇ, ਘੰਟੀ ਦਬਾ ਕੇ ਅਤੇ ਉਸ ਤੋਂ ਬਾਅਦ ਸਾਰੀਆਂ ਵੀਡੀਓ ਤੇਰੀਆਂ ਅਗਲੇ ਦੇ ਘਰ ਪਹੁੰਚ ਜਾਵੇ, ਅਤੇ ਫੌਰੀ 50 ਰੁਪਏ ਦਾ ਫਾਇਦਾ ਹੋ ਜਾਵੇ, 50 ਰੁਪਏ ਤੁਸੀਂ ਇਕੱਠੇ ਕਰਕੇ। ਤੁਹਾਡਾ ਮਾਸ਼ਾਅੱਲਾ ਨਾਮ ਹੈ, ਆਹਾ, ਅਤੇ ਬਹੁਤ ਸ਼ੁਕਰੀਆ, ਥੈਂਕ ਯੂ ਸੋ ਮਚ। ਜੋ ਲੋਕ ਨਏ ਉਹ ਪਲੀਜ਼ ਸਬਸਕ੍ਰਾਈਬ ਕਰ ਦੇ, ਔਰ ਜੋ ਮਤਲਬ ਪਹਿਲੇ ਸੇ ਹੈ ਉਹ ਲਾਈਕ, ਥੈਂਕ ਯੂ ਸੋ ਮਚ। ਪਹਿਲੇ ਤੋਂ ਨੇ ਉਹ ਡਬਲ ਲਾਈਕ ਕਰਕੇ, ਇਹ ਨਾ ਹੋਵੇ ਦੁਬਾਰਾ ਤੁਸੀਂ ਰੈੱਡ ਆਪਣਾ ਚਲਾ ਲਓ, ਤੁਸੀਂ ਰਹਿਣ ਦਿਓ, ਜਿਹੜੇ ਨਵੇਂ ਨਾ ਬੰਦੇ ਉਹ ਤਾਂ ਪਿਓ, ਆਹੋ ਨਵੇਂ ਬੰਦੇ ਤਾਂ ਇਹ ਹੁੰਦਾ ਨਾ ਵੀ ਮਾਮਲਾ। ਥੈਂਕ ਯੂ ਸੋ ਮਚ, ਓਕੇ।